ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ, ਬਹੁਤ ਬਹੁਤ ਪਿਆਰ। ਆਪਣਾ ਗਾਣਾ ਰਿਲੀਜ਼ ਹੋ ਗਿਆ ਨਿਕਲੇ ਕਰੰਟ, ਨੇਹਾ ਕੱਕੜ ਦੇ ਨਾਲ, ਜਿਹਦਾ ਮਿਊਜ਼ਿਕ ਕੀਤਾ ਸੁੱਖੀ ਮਿਊਜ਼ਿਕਲ ਡਾਕਟਰਸ ਨੇ, ਲਿਖਿਆ ਜਾਨੀ ਨੇ, ਵੀਡੀਓ ਕੀਤੀ ਹੈ ਖੈਰੇ ਨੇ, ਅਤੇ ਟੀ ਸੀਰੀਜ਼ ਵੱਲੋਂ ਰਿਲੀਜ਼ ਹੋਇਆ। ਤੁਸੀਂ ਜਾ ਕੇ ਯੂਟਿਊਬ 'ਤੇ ਚੈੱਕ ਕਰ ਸਕਦੇ ਹੋ, ਮੈਨੂੰ ਲੱਗਦਾ ਉਮੀਦ ਹੈ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਊਗਾ, ਪਰ ਜਿਨ੍ਹਾਂ ਨੇ ਨਹੀਂ ਸੁਣਿਆ ਤੁਸੀਂ ਯੂਟਿਊਬ 'ਤੇ ਚੈੱਕ ਕਰ ਸਕਦੇ ਹੋ, ਸਾਰੇ ਚੈਨਲਸ 'ਤੇ ਚੱਲ ਰਿਹਾ ਗਾਣਾ, ਅਤੇ ਸਾਰੇ ਔਨਲਾਈਨ ਮਿਊਜ਼ਿਕ ਸਟ੍ਰੀਮਿੰਗ ਐਪਲੀਕੇਸ਼ਨਸ 'ਤੇ ਚੱਲ ਰਿਹਾ। ਤੁਸੀਂ ਜਾ ਕੇ ਚੈੱਕ ਕਰੋ ਅਤੇ ਮੈਨੂੰ ਦੱਸੋ ਤੁਹਾਨੂੰ ਕਿਵੇਂ ਲੱਗਿਆ ਗਾਣਾ, ਕਿਉਂਕਿ ਗਾਣਾ ਅਸੀਂ ਬਹੁਤ ਦੇਰ ਤੋਂ ਬਣਾਇਆ ਪਿਆ ਸੀ। ਇੱਕ ਸਾਲ ਪਹਿਲਾਂ ਅਸੀਂ ਇਹ ਗਾਣਾ ਤਿਆਰ ਕੀਤਾ ਸੀਗਾ, ਪਰ ਹੋਰ ਗਾਣੇ ਆਉਂਦੇ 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 ਲੇਟ ਹੋ ਗਏ ਥੋੜ੍ਹਾ। ਪਰ ਮੈਂ ਬੜਾ ਖੁਸ਼ ਹਾਂ ਕਿ ਇੰਨਾ ਸੋਹਣਾ ਰਿਸਪੋਂਸ ਆ ਰਿਹਾ ਤੁਹਾਡੇ ਸਾਰਿਆਂ ਦਾ। ਜਾ ਕੇ ਸੁਣੋ ਅਤੇ ਦੱਸੋ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਸ਼ੇਅਰ ਕਰਨਾ ਨਾ ਭੁੱਲਿਓ, ਖਾਸ ਕਰਕੇ ਆਪਣੀ ਸਨੈਪਚੈਟ, ਇੰਸਟਾਗ੍ਰਾਮ ਸਟੋਰੀਜ਼, ਜਿੱਥੇ ਜਿੱਥੇ ਵੀ ਤੁਸੀਂ ਪੋਸਟ ਕਰ ਸਕਦੇ ਹੋ ਪੋਸਟ ਕਰਕੇ ਗਾਣੇ ਨੂੰ ਅੱਗੇ ਸੁਣਾਓ। ਅੱਜ ਅਸੀਂ ਜਾ ਰਹੇ ਹਾਂ ਖੰਨੇ, ਸਾਡੀ ਭੈਣ ਦਾ ਵਿਆਹ, ਸਤਪਾਲ ਦੇਸੀ ਕਰੂ ਉਹਦੀ ਸਿਸਟਰ ਦਾ ਵਿਆਹ, ਅੱਜ ਸਾਰੇ ਜਾਣੇ ਉੱਥੇ ਜਾ ਰਹੇ ਹਾਂ, ਅਤੇ ਸਾਰੇ ਪਹੁੰਚੇ ਹੋਣਗੇ ਉੱਥੇ, ਜਾ ਕੇ ਇੰਜੋਏ ਕਰਨਾ ਸਾਡਾ ਇੰਜੋਏ ਡੇ ਅੱਜ, ਕਿਉਂਕਿ ਅਸੀਂ ਬਹੁਤ ਦਿਨਾਂ ਤੋਂ ਕੰਮ ਕਰ ਰਹੇ ਸੀਗੇ ਇਸ ਗਾਣੇ ਕਰਕੇ, ਪਰ ਹੁਣ ਸਾਰੇ ਇਕੱਠੇ ਹੋਵਾਂਗੇ, ਅੱਜ ਪਾਰਟੀ ਕਰਾਂਗੇ, ਅਤੇ ਗਾਣਾ ਵੀ ਆਪਣਾ ਆ ਗਿਆ ਅਤੇ ਪਸੰਦ ਆ ਗਿਆ ਸਾਰਿਆਂ ਨੂੰ, ਪਾਰਟੀ ਤਾਂ ਬਣਦੀ ਹੈ। ਉਹ ਸੱਚੀ ਸੱਚੀ ਦੱਸ ਮੈਂ ਤੋ ਕੀ ਪਾਲਦਾ, ਗੱਡੀ 'ਚ ਗੁਲਾਬ ਚੱਕੀ ਫਿਰਦਾ ਹਾਂ, ਗੁਲਾਬ ਨਹੀਂ ਉਹ ਕੱਲਾ ਤੇਰੇ ਪਿੱਛੇ ਗੋਰੀ, ਹੇ ਮੈਂ ਤਾਂ ਸਿਰ 'ਤੇ ਪੰਜਾਬ ਚੱਕੀ ਫਿਰਦਾ, ਕੁੜੀਆਂ ਦੇ ਕੋਕੇ ਮਿਲਦੇ ਟੁੱਟ ਪੈਣਿਆਂ ਵੇ ਤੇਰੀ ਜੈਗੁਆਰ 'ਚੋਂ, ਤੱਕ ਤੱਕ ਤੈਨੂੰ ਗੋਰੀ, ਨਿਕਲੇ ਕਰੰਟ ਤੇਰੇ ਯਾਰ 'ਚੋਂ, ਨੀ ਤੱਕ ਤੱਕ ਤੈਨੂੰ ਗੋਰੀ, ਨਿਕਲੇ ਕਰੰਟ ਤੇਰੇ ਯਾਰ 'ਚੋਂ। ਹਾਂਜੀ, ਸੋ ਮੈਂ ਇੱਥੇ ਬਾਹਰ ਧੁੱਪ ਪੈ ਰਹੀ ਹੈ, ਮੈਨੂੰ ਸਕਰੀਨ 'ਤੇ ਦੇਖ ਨਹੀਂ ਰਹੇ ਕਮੈਂਟ, ਪਰ ਮੈਂ ਤੁਹਾਨੂੰ ਸਪੈਸ਼ਲ ਇਹੀ ਕਹਿਣ ਆਇਆ ਸੀਗਾ ਕਿ ਜਿਨ੍ਹਾਂ ਨੇ ਨਹੀਂ ਦੇਖਿਆ ਜਾ ਕੇ ਚੈੱਕ ਕਰੋ ਯੂਟਿਊਬ 'ਤੇ ਨਿਕਲੇ ਕਰੰਟ, ਨੇਹਾ ਕੱਕੜ, ਜਸੀ ਗਿੱਲ, ਜਾਨੀ, ਸੁੱਖੀ ਮਿਊਜ਼ੀਕਲ ਡਾਕਟਰਸ, ਅਰਵਿੰਦਰ ਖਹਿਰਾ ਅਤੇ ਟੀ ਸੀਰੀਜ਼, ਜਾ ਕੇ ਚੈੱਕ ਕਰ ਸਕਦੇ ਤੁਸੀਂ, ਗਾਣਾ ਆ ਗਿਆ, ਅਤੇ ਪਾਰਟੀ ਕਰੋ, ਇੰਜੋਏ ਕਰੋ, ਕਾਰ 'ਚ ਸੁਣੋ, ਘਰ ਸੁਣੋ, ਓਕੇ, ਲਵ ਯੂ ਸਾਰਿਆਂ ਨੂੰ। ਹੋ ਜੁੱਤੀ ਥੱਲੇ ਰੱਖਦੀ ਆ ਮਿੱਤਰਾਂ ਦੇ ਦਿਲ ਨੂੰ, ਲੱਗਦਾ ਏ ਜਾਣਦੀ ਨੀ ਹੱਲੇ ਜਸੀ ਗਿੱਲ ਨੂੰ,